ਸਮੱਗ ਵਰਗੇ ਤੇਰਾ ਲੱਗੇ ਜਦੋਂ ਸਿਰਾ ਉਹੀ ਮਿੱਤਰਾਂ ਦਾ ਡੇਰਾ ਬੜੀ ਔਖੀ ਮੇਰੇ ਮਿਲਿਆ ਸਵਾਬ ਵਰਗੇ ਸਿੱਧਾ ਵੱਜਿਆ ਦਰਾਂ ਚ ਜਾ ਕੇ ਸੂਬੇਦਾਰ ਤੂੰ ਕਹਿੰਦਾ ਕਿਵੇਂ ਆਇਆ ਜੱਟਾ ਬਿਨਾ ਸੱਤ ਬੈਣ ਤੂੰ ਮੈਂ ਕਿਹਾ ਸੀਨੀਆਂ ਬੈਸੀਆਂ ਚ ਵੀਜ਼ਾ ਮੰਗਿਆ ਜਿੱਥੋਂ ਲੰਘ ਆਇਆ ਸੌਖਾ ਨਹੀਂ ਉਹ ਜਾਂਦਾ ਲੰਘਿਆ ਲੈ ਕੇ ਆਇਆ ਨਹੀਂ ਉਹ ਨਵੇਂ ਨਵੇਂ ਕੱਪੜੇ ਬੈਗਾਂ ਚ ਸ਼ੇਰੇ ਉੱਤੇ ਆਉਂਦੇ 35 ਫੁੱਟੀ ਕੰਧ ਟੱਪ ਕੇ ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ ਬਿਲੋ ਦੁਖੀ ਤਿੱਕੀ ਸ਼ਿਕੀ ਦੀ ਤਾਂ ਗੱਲ ਛੱਡ ਦੇ ਜੱਟਾਂ ਦੇ ਪੁੱਤਾਂ